ਸਤਿ ਸ਼੍ਰੀ ਅਕਾਲ। ਮੇਰਾ ਨਾਮ ਡਾਕਟਰ ਰਮਨਦੀਪ ਕੌਰ ਹੈ ਅਤੇ ਇਸ ਵੀਡੀਓ 5 ਚੀਜ਼ਾਂ ਜੋ ਤੁਹਾਨੂੰ ਡਾਇਬੀਟੀਜ਼ ਬਾਰੇ ਜਾਣਨ ਦੀ ਲੋੜ ਹੈ ਵਿੱਚ ਸਵਾਗਤ ਹੈ। ਡਾਇਬੀਟੀਜ਼ ਬਾਰੇ ਗੱਲ ਕਰਨਾ ਸੌਖਾ ਨਹੀਂ, ਪਰ ਇਸ ਬਾਰੇ ਗੱਲ ਕਰਨਾ ਜ਼ਰੂਰੀ ਹੈ। ਸਮੇਂ ਦੇ ਨਾਲ ਇੰਡੀਅਨ ਲੋਕ ਆਪਣੀ ਡਾਇਬੀਟੀਜ਼ ਬਾਰੇ ਜ਼ਿਆਦਾ ਇਮਾਨਦਾਰੀ ਨਾਲ ਗੱਲ ਕਰ ਰਹੇ ਹਨ ਅਤੇ ਕਿਵੇਂ ਡਾਇਬੀਟੀਜ਼ ਦਾ ਸਾਡੇ ਉੱਤੇ ਅਸਰ ਪੈਂਦਾ ਹੈ। ਡਾਇਬੀਟੀਜ਼ ਇੰਡੀਅਨ ਲੋਕਾਂ ਨੂੰ ਜ਼ਿਆਦਾ ਹੁੰਦੀ ਹੈ, ਇਸ ਲਈ ਹਰ ਕਿਸੇ ਦੇ ਪਰਿਵਾਰ ਵਿੱਚ ਕੋਈ ਨਾ ਕੋਈ ਡਾਇਬੈਟਿਕ ਹੈ। ਹੁਣ ਲੋਕ ਜਦੋਂ ਕਿਸੇ ਦੇ ਘਰ ਜਾਂਦੇ ਹਨ, ਜਦੋਂ ਚਾਹ ਵਿੱਚ ਸ਼ੂਗਰ ਦੀ ਗੱਲ ਆਉਂਦੀ ਹੈ, ਲੋਕ ਸ਼ੂਗਰ ਨੂੰ ਮਨਾ ਕਰਦੇ ਹਨ ਅਤੇ ਸਵੀਟਨਰ ਵਰਤਦੇ ਹਨ। ਕੁਝ ਲੋਕ ਕਹਿੰਦੇ ਹਨ ਕਿ ਡਾਇਬੀਟੀਜ਼ ਬਾਰੇ ਗੱਲ ਕਰਨ ਦੀ ਲੋੜ ਨਹੀਂ ਕਿਉਂਕਿ ਇਹ ਸਾਰਿਆਂ ਨੂੰ ਬਿਮਾਰੀ ਹੈ। ਕਈ ਲੋਕ ਹਜੇ ਵੀ ਡਾਇਬੀਟੀਜ਼ ਬਾਰੇ ਗੱਲ ਕਰਨਾ ਨਹੀਂ ਚਾਹੁੰਦੇ ਕਿਉਂਕਿ ਉਹ ਸੋਚਦੇ ਹਨ ਕਿ ਡਾਇਬੀਟੀਜ਼ ਇੱਕ ਕਮਜ਼ੋਰੀ ਵਜੋਂ ਦੇਖਿਆ ਜਾਵੇਗਾ। ਕੁਝ ਵੀ ਹੋਵੇ, ਡਾਇਬੀਟੀਜ਼ ਨਾਲ ਜੀਣਾ ਸਾਨੂੰ ਆਪਣੇ ਸਿਹਤ ਦੀ ਖਿਆਲ ਰੱਖਣਾ ਸਿਖਾਉਂਦਾ ਹੈ ਤਾਂ ਕਿ ਤੁਸੀਂ ਖੁਸ਼ਹਾਲ ਜੀਵਨ ਜੀ ਸਕੋ। ਲੋਕਾਂ ਵਿੱਚ ਡਾਇਬੀਟੀਜ਼ ਬਾਰੇ ਗੱਲ ਖੁੱਲ੍ਹ ਕੇ ਕਰਨੀ ਚੰਗੀ ਹੈ। ਇਸ ਦੇ ਨਾਲ ਤੁਹਾਡਾ ਮਨ ਹਲਕਾ ਹੁੰਦਾ ਹੈ। ਲੋਕਾਂ ਨੂੰ ਪਤਾ ਲੱਗਦਾ ਹੈ ਕਿ ਡਾਇਬੀਟੀਜ਼ ਦੇ ਨਾਲ ਜੀਣਾ ਕਿਵੇਂ ਹੁੰਦਾ ਹੈ ਅਤੇ ਉਹ ਤੁਹਾਡੀ ਮਦਦ ਵੀ ਕਰ ਸਕਦੇ ਹਨ। ਕਈ ਵਾਰੀ ਗੱਲ ਸ਼ੁਰੂ ਕਰਨੀ ਔਖੀ ਹੋ ਸਕਦੀ ਹੈ ਕਿਉਂਕਿ ਸਮਾਂ ਨਹੀਂ ਠੀਕ ਹੁੰਦਾ ਜਾਂ ਹੋਰ ਮਸਲੇ ਹੁੰਦੇ ਹਨ। ਸਾਰਿਆਂ ਦੇ ਹਾਲਾਤ ਇੱਕ ਨਹੀਂ ਹੁੰਦੇ, ਪਰ ਇਮਾਨਦਾਰ ਬਣਨ ਦੀ ਕੋਸ਼ਿਸ਼ ਕਰੋ। ਕਿਸੇ ਭਰੋਸੇਯੋਗ ਬੰਦੇ ਨਾਲ ਗੱਲ ਕਰੋ ਜੋ ਕਿ ਤੁਹਾਡੀ ਡਾਇਬੀਟੀਜ਼ ਦੇ ਪ੍ਰਬੰਧ ਵਿੱਚ ਮਦਦ ਕਰ ਸਕਣ। ਮਾਂ, ਪਿਓ ਅਤੇ ਪਰਿਵਾਰ ਦੇ ਹੋਰ ਮੈਂਬਰ ਤੁਹਾਡੀ ਗੱਲ ਸੁਣ ਸਕਦੇ ਹਨ। ਡਾਇਬੀਟੀਜ਼ ਬਾਰੇ ਗੱਲ ਸ਼ੁਰੂ ਕਰਨਾ ਬਹੁਤ ਔਖਾ ਲੱਗ ਸਕਦਾ ਹੈ। ਤੁਸੀਂ ਇਹ ਪਹਿਲਾਂ ਦੇਖੋ ਕਿ ਕਿਸ ਨਾਲ ਗੱਲ ਕਰਨੀ ਹੈ ਅਤੇ ਕਿਸ ਬਾਰੇ ਗੱਲ ਕਰਨੀ ਹੈ। ਇਹ ਜ਼ਰੂਰੀ ਨਹੀਂ ਕਿ ਤੁਸੀਂ ਸਾਰਿਆਂ ਨਾਲ ਗੱਲ ਕਰਨੀ ਹੈ। ਜਿਸ 'ਤੇ ਯਕੀਨ ਹੋਵੇ ਉਸ ਦੇ ਨਾਲ ਗੱਲ ਕਰੋ ਅਤੇ ਆਉਣ ਵਾਲੇ ਸਮੇਂ ਵਿੱਚ ਉਹਨਾਂ ਨੂੰ ਹੋਰ ਦੱਸ ਸਕਦੇ ਹੋ। ਸਾਰਿਆਂ ਨੂੰ ਪਤਾ ਨਹੀਂ ਕਿ ਡਾਇਬੀਟੀਜ਼ ਨਾਲ ਜੀਣਾ ਕਿੰਨਾ ਔਖਾ ਹੋ ਸਕਦਾ ਹੈ ਅਤੇ ਕਿੰਨੀ ਗੰਭੀਰ ਹੋ ਸਕਦੀ ਹੈ। ਤੁਸੀਂ ਆਪਣੇ ਪਰਿਵਾਰ ਨੂੰ ਡਾਇਬੀਟੀਜ਼ ਬਾਰੇ ਸਮਝਣ ਦਾ ਸਮਾਂ ਦਿਓ ਅਤੇ ਕਿਸੇ ਹੋਰ ਸਮੇਂ ਵੀ ਗੱਲ ਕਰ ਸਕਦੇ ਹੋ। ਸਭ ਤੋਂ ਜ਼ਰੂਰੀ ਇਹ ਹੈ ਕਿ ਤੁਸੀਂ ਲੋਕਾਂ ਨੂੰ ਦੱਸੋ ਕਿ ਉਹ ਕਿਵੇਂ ਤੁਹਾਡੀ ਮਦਦ ਕਰ ਸਕਦੇ ਹਨ। ਕੀ ਤੁਹਾਨੂੰ ਆਪਣੇ ਖੁਰਾਕ ਵਿੱਚ ਬਦਲਾਵ ਲਿਆਉਣ ਲਈ ਮਦਦ ਚਾਹੀਦੀ ਹੈ? ਸ਼ਾਇਦ ਤੁਸੀਂ ਜੋ ਖਾਣਾ ਲਿਆਉਂਦੇ ਹਨ ਅਤੇ ਬਣਾਉਂਦੇ ਹਨ ਉਸ ਤੋਂ ਮਦਦ ਚਾਹੁੰਦੇ ਹੋ, ਜਾਂ ਤੁਸੀਂ ਚਾਹੁੰਦੇ ਹੋ ਕਿ ਕੋਈ ਤੁਹਾਡੇ ਨਾਲ ਸੈਰ ਕਰਨ ਜਾਵੇ। ਸ਼ਾਇਦ ਤੁਸੀਂ ਚਾਹੁੰਦੇ ਹੋ ਕਿ ਕੋਈ ਤੁਹਾਡੇ ਨਾਲ ਬੈਠੇ ਜਦੋਂ ਤੁਸੀਂ ਡਾਇਬੀਟੀਜ਼ ਬਾਰੇ ਵੀਡੀਓਜ਼ ਜਾਂ ਲੇਖ ਪੜ੍ਹਦੇ ਹੋ। ਜੇ ਤੁਸੀਂ ਦੱਸੋਗੇ ਕਿ ਤੁਹਾਨੂੰ ਕੀ ਮਦਦ ਚਾਹੀਦੀ ਹੈ, ਫਿਰ ਲੋਕ ਤੁਹਾਡੀ ਮਦਦ ਕਰ ਸਕਣਗੇ। ਕਈ ਲੋਕ ਡਾਇਬੀਟੀਜ਼ ਬਾਰੇ ਨਹੀਂ ਜਾਣਦੇ ਅਤੇ ਉਹ ਇੱਦਾਂ ਦੀਆਂ ਗੱਲਾਂ ਕਰਨਗੇ ਜੋ ਤੁਹਾਨੂੰ ਚੰਗੀਆਂ ਨਾ ਲੱਗਣ, ਜਿਵੇਂ ਕਿ ਤੁਹਾਨੂੰ ਇਹ ਖਾਣਾ ਚਾਹੀਦਾ ਹੈ, ਜਾਂ ਤੁਹਾਡੇ ਭਾਰ ਬਾਰੇ ਗੱਲ ਕਰਨਗੇ। ਇਸ ਨਾਲ ਤੁਸੀਂ ਦੁਖੀ ਹੋ ਸਕਦੇ ਹੋ। ਉਹਨਾਂ ਨੂੰ ਦੱਸੋ ਕਿ ਤੁਹਾਨੂੰ ਡਾਇਬੀਟੀਜ਼ ਹੈ ਅਤੇ ਤੁਹਾਨੂੰ ਆਪਣੇ ਡਾਇਬੀਟੀਜ਼ ਦਾ ਪ੍ਰਬੰਧ ਕਰਨਾ ਆਉਂਦਾ ਹੈ। ਜੇ ਉਹ ਇੱਦਾਂ ਦੀਆਂ ਗੱਲਾਂ ਫੇਰ ਵੀ ਕਰਦੇ ਹਨ, ਤੁਹਾਨੂੰ ਉਹਨਾਂ ਨਾਲ ਗੱਲ ਕਰਨ ਦੀ ਜ਼ਰੂਰਤ ਨਹੀਂ। ਚੰਗੀਆਂ ਗੱਲਾਂ 'ਤੇ ਧਿਆਨ ਦੇਣਾ ਚਾਹੀਦਾ ਹੈ ਅਤੇ ਇਹ ਯਾਦ ਰੱਖੋ ਕਿ ਲੋਕ ਅਣਜਾਣਪੁਣੇ ਵਿੱਚ ਕਈ ਕੁਝ ਕਹਿ ਸਕਦੇ ਹਨ ਜੋ ਤੁਹਾਨੂੰ ਸਹੀ ਨਾ ਲੱਗੇ। ਅਸੀਂ ਡਾਇਬੀਟੀਜ਼ ਬਾਰੇ ਇਮਾਨਦਾਰੀ ਨਾਲ ਗੱਲ ਕਰਨ ਬਾਰੇ ਗੱਲ ਕੀਤੀ ਹੈ। ਤੁਸੀਂ ਡਾਇਬੀਟੀਜ਼ ਬਾਰੇ ਤਾਂ ਗੱਲ ਕਰ ਸਕਦੇ ਹੋ ਜੇ ਤੁਹਾਨੂੰ ਆਪਣੇ ਆਪ ਸਹੀ ਜਾਣਕਾਰੀ ਮਿਲੀ ਹੋਵੇ। ਚੌਥੀ ਗੱਲ ਜੋ ਤੁਹਾਨੂੰ ਡਾਇਬੀਟੀਜ਼ ਬਾਰੇ ਜਾਣਨ ਦੀ ਲੋੜ ਹੈ ਉਹ ਹੈ ਮਾਹਰਾਂ ਨੂੰ ਸੁਣੋ। ਜਦੋਂ ਤੁਹਾਨੂੰ ਡਾਇਬੀਟੀਜ਼ ਦੇ ਰੋਗ ਦੀ ਜਾਣਕਾਰੀ ਮਿਲੀ ਸੀ, ਉਦੋਂ ਤੋਂ ਤੁਸੀਂ ਮਾਹਰਾਂ ਦੀ ਗੱਲ ਸੁਣਦੇ ਆ ਰਹੇ ਹੋ ਜੋ ਕਿ ਸਹੀ ਜਾਣਕਾਰੀ, ਸਹਿਯੋਗ ਅਤੇ ਸਲਾਹ ਦਿੰਦੇ ਹਨ। ਆਪਣੇ ਹਰੇਕ ਮੁਲਾਕਾਤ 'ਤੇ ਜਾਣਾ ਬਹੁਤ ਜ਼ਰੂਰੀ ਹੈ, ਪਰ ਇਹ ਵੀ ਜ਼ਰੂਰੀ ਹੈ ਕਿ ਤੁਸੀਂ ਹਰੇਕ ਮੁਲਾਕਾਤ ਤੋਂ ਸਹੀ ਸਲਾਹ ਦਾ ਫਾਇਦਾ ਉਠਾਓ। ਤੁਹਾਡੀਆਂ ਮੁਲਾਕਾਤਾਂ ਤੁਹਾਡੇ ਫਾਇਦੇ ਲਈ ਹਨ। ਤੁਹਾਨੂੰ ਉਹ ਗੱਲ ਕਰਨੀ ਚਾਹੀਦੀ ਹੈ ਜੋ ਤੁਹਾਡੇ ਫਾਇਦੇ ਵਿੱਚ ਹੋਣ। ਕਈ ਲੋਕ ਮੁਲਾਕਾਤ ਤੋਂ ਪਹਿਲਾਂ ਜਿਹੜੇ ਸਵਾਲ ਪੁੱਛਣਾ ਚਾਹੁੰਦੇ ਹਨ ਉਹ ਲਿਖ ਲੈਂਦੇ ਹਨ। ਜੇ ਤੁਸੀਂ ਅੰਗਰੇਜ਼ੀ ਨਹੀਂ ਬੋਲਦੇ ਜਾਂ ਸਮਝਦੇ, ਤੁਸੀਂ ਕਿਸੇ ਹੋਰ ਨੂੰ ਨਾਲ ਜਾ ਸਕਦੇ ਹੋ। ਤੁਸੀਂ ਟ੍ਰਾਂਸਲੇਟਰ ਦੀ ਵੀ ਮੰਗ ਕਰ ਸਕਦੇ ਹੋ। 3 ਵਿੱਚੋਂ 1 ਜਣਾ ਡਾਇਬੀਟੀਜ਼ ਨੂੰ ਜ਼ਿਆਦਾ ਮਹਿਸੂਸ ਕਰਦੇ ਨੇ, ਆਪਣੀ ਹੈਲਥ ਕੇਅਰ ਟੀਮ ਦੇ ਨਾਲ ਖੁੱਲ੍ਹ ਕੇ ਗੱਲ ਕਰਨ ਦੀ ਕੋਸ਼ਿਸ਼ ਕਰੋ। ਪਰਿਵਾਰ ਅਤੇ ਦੋਸਤ ਤੁਹਾਡੀ ਮਦਦ ਕਰ ਸਕਦੇ ਹਨ, ਪਰ ਸਾਰਿਆਂ ਦੀ ਡਾਇਬੀਟੀਜ਼ ਇੱਕ ਜਿਹੀ ਨਹੀਂ ਹੁੰਦੀ। ਹੋ ਸਕਦਾ ਹੈ ਉਹਨਾਂ ਦਾ ਇਲਾਜ ਤੁਹਾਡੇ ਲਈ ਨਾ ਕੰਮ ਕਰੇ। ਤੁਹਾਡੇ ਡਾਇਬੀਟੀਜ਼ ਦੇ ਪ੍ਰਬੰਧ ਵਿੱਚ ਆਪਣੇ ਹੈਲਥ ਕੇਅਰ ਟੀਮ ਦੀ ਸਲਾਹ ਲੈ ਸਕਦੇ ਹੋ। ਇਹ ਸਾਡੇ ਆਖਰੀ ਚੀਜ਼ ਵੱਲ ਲੈ ਕੇ ਆਉਂਦਾ ਹੈ। ਡਾਇਬੀਟੀਜ਼ UK ਤੁਹਾਡੀ ਮਦਦ ਕਈ ਤਰੀਕੇ ਨਾਲ ਕਰ ਸਕਦੇ ਹਨ। ਪਹਿਲਾਂ ਇਹ ਜਾਣਨਾ ਜ਼ਰੂਰੀ ਹੈ ਕਿ ਡਾਇਬੀਟੀਜ਼ UK ਦੀ ਪਹਿਲੀ ਚੈਰਿਟੀ ਹੈ ਜੋ ਕਿ ਡਾਇਬੀਟੀਜ਼ ਨਾਲ ਰਹਿ ਰਹੇ ਸਾਰੇ ਲੋਕਾਂ ਵਾਸਤੇ ਹੈ। ਜੋ ਵੀ ਅਸੀਂ ਸਲਾਹ ਦਿੰਦੇ ਹਾਂ ਉਸ 'ਤੇ ਤੁਸੀਂ ਭਰੋਸਾ ਕਰ ਸਕਦੇ ਹੋ। ਜਦੋਂ ਤੁਸੀਂ ਡਾਇਬੀਟੀਜ਼ UK ਨਾਲ ਸੰਪਰਕ ਕਰਦੇ ਹੋ, ਤੁਸੀਂ ਯਕੀਨ ਕਰ ਸਕਦੇ ਹੋ ਕਿ ਕਲੀਨਿਕਲ ਰੂਪ ਵਿੱਚ ਸਹੀ ਜਾਣਕਾਰੀ ਮਿਲੇਗੀ। ਡਾਇਬੀਟੀਜ਼ UK ਦੇ ਵੈਬਸਾਈਟ ਉੱਤੇ ਆਨਲਾਈਨ ਵੀਡੀਓਜ਼ ਹਨ, ਲਰਨਿੰਗ ਜ਼ੋਨ ਹੈ ਅਤੇ ਡਾਇਬੀਟੀਜ਼ UK ਹੈਲਪਲਾਈਨ ਦੀ ਵੀ ਇਸਤੇਮਾਲ ਕਰ ਸਕਦੇ ਹੋ। ਡਾਇਬੀਟੀਜ਼ UK ਹੈਲਪਲਾਈਨ ਸਿੱਖਿਅਤ ਸਲਾਹਕਾਰ ਵੱਲੋਂ ਚਲਾਈ ਜਾਂਦੀ ਹੈ ਅਤੇ ਤੁਸੀਂ ਆਪਣੀ ਭਾਸ਼ਾ ਦੇ ਵਿੱਚ ਟ੍ਰਾਂਸਲੇਟਰ ਦੀ ਵੀ ਮੰਗ ਕਰ ਸਕਦੇ ਹੋ। ਸਾਡੇ ਕੋਲ ਆਨਲਾਈਨ ਫੋਰਮ ਵੀ ਹੈ
ਜਿਸ ਉੱਤੇ ਲੋਕ ਆਪਣੇ ਅਨੁਭਵ ਪਾਉਂਦੇ ਹਨ ਜੋ ਤੁਹਾਨੂੰ ਡਾਇਬੀਟੀਜ਼ ਨਾਲ ਰਹਿਣ ਲਈ ਮਦਦ ਕਰ ਸਕਦੇ ਹਨ। ਜੇ ਤੁਸੀਂ ਆਨਲਾਈਨ ਟੂਲਸ ਵਰਤਦੇ ਹੋ ਜਾਂ ਨਹੀਂ, ਲਰਨਿੰਗ ਜ਼ੋਨ ਅਸਲ ਜੀਵਨ ਦੀ ਗੱਲਬਾਤ ਦਾ ਰੂਪ ਲੈਣ ਲਈ ਡਿਜ਼ਾਈਨ ਕੀਤੀ ਗਈ ਹੈ, ਜਿਸ ਵਿੱਚ ਤੁਹਾਡੇ ਬਾਰੇ ਜਾਣਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਇਸ ਤਰ੍ਹਾਂ ਅਸੀਂ ਆਸਾਨ ਅਤੇ ਸਹੀ ਸਲਾਹ ਤੁਹਾਨੂੰ ਦੇ ਸਕਦੇ ਹਾਂ। ਲਰਨਿੰਗ ਜ਼ੋਨ 'ਤੇ ਵੀਡੀਓਜ਼ ਅਤੇ ਇੰਟਰੈਕਟਿਵ ਟੂਲ ਹਨ ਜੋ ਤੁਹਾਨੂੰ ਸਿਖਾਉਂਦੇ ਹਨ ਸਹੀ ਖੁਰਾਕ ਖਾਣਾ, ਕਸਰਤ ਕਰਨੀ ਅਤੇ ਸਾਲਾਨਾ ਰਿਵਿਊ ਬਾਰੇ ਵੀ ਗੱਲ ਕਰਦੇ ਹਨ। ਇੱਥੋਂ ਤੱਕ ਕਿ ਤੁਹਾਡੇ ਦਿਮਾਗੀ ਸਮੱਸਿਆਵਾਂ ਅਤੇ ਜੋ ਬੱਚੇ ਡਾਇਬੀਟੀਜ਼ ਦੇ ਨਾਲ ਜੀ ਰਹੇ ਹਨ ਉਹਨਾਂ ਦੇ ਮਾਪਿਆਂ ਲਈ ਵੀ ਜਾਣਕਾਰੀ ਹੈ। ਜਾਣਕਾਰੀ ਅਤੇ ਸਲਾਹ ਖਾਸ ਇੰਡੀਅਨ ਲੋਕਾਂ ਵਾਸਤੇ ਡਿਜ਼ਾਈਨ ਕੀਤੀ ਗਈ ਹੈ, ਜਿਸ ਵਿੱਚ ਪੰਜਾਬੀ ਵੀ ਸ਼ਾਮਲ ਹਨ। ਸੋ ਕਿਉਂ ਨਾ ਇਸ ਨੂੰ ਵਰਤਿਆ ਜਾਵੇ। ਸੋ ਇਹ ਸਨ 5 ਚੀਜ਼ਾਂ ਜੋ ਤੁਹਾਨੂੰ ਆਪਣੇ ਡਾਇਬੀਟੀਜ਼ ਬਾਰੇ ਜਾਣਨ ਦੀ ਲੋੜ ਹੈ। 1. ਗੱਲ ਕਰਨੀ ਜ਼ਰੂਰੀ ਹੈ। 2. ਇਮਾਨਦਾਰ ਬਣੋ। 3. ਲੋਕਾਂ ਨੂੰ ਦੱਸੋ ਕਿ ਉਹ ਕਿਵੇਂ ਮਦਦ ਕਰ ਸਕਦੇ ਹਨ। 4. ਮਾਹਰਾਂ ਨੂੰ ਸੁਣੋ। 5. ਡਾਇਬੀਟੀਜ਼ UK ਮਦਦ ਕਰ ਸਕਦੇ ਹਨ।